हाँ जी वेलकम जी। आप सब का पंजाबी मीठी चैनल के उत्ते सब वीर भैनों का बजुर्गों का बहुत बहुत स्वागत है जी। जिस तरह आप सबू पता आप वास्ते लेके खबर इस चैनल के उत्ते तो लैके हाजिर हैं। अज की नवी अपडेट्स गल करेंगे जी आप 18 सितंबर की, तो देखते हैं अज्ज के कुछ नवी ताज़ी अपडेट्स। वीडियो में शुरू तो लैके इन तक पूरी देखियो ताकि तुम सारी इनफॉर्मेशन जी है जी वो पता लग जाए। सब तो पहले आप देखते हैं जी इटली के हालात, इस तो बाद चलते हैं अगलिया अपडेट्स के वाल। जेकर गल करिए अज के केसिस की, तो अज 4578 जिहड़ा केस है जी नवा आया, 51 लोगों की अज मौत हुई है, 5756 बंदा ठीक भी होया, तो अज 1,13,000 अपना जिहड़ा एक्टिव केस चलता पिया। अज 3,55,933 तंपूनी भी किए गए हैं, तो वैक्सीनेशन की गिनती 40.7 मिलियन है, तो लंबारदी 765 केस, विनोद 536 कंपानिया 337, मेरे रोमानिया 403, लालसिया 376, पेमोंत 237, सिचिलिया 643, तुस्काना 326, पुलिया 156, मार्के 94, जूलिया 97, लिगूरिया 75, कलाबरी 201, अबरूसो 60, बोलसानो 65, सरदेनिया 55, उम्बरिया 68, त्रेंतो 49, बाजिलिका 28, मोड़ीजे 4, वाले दोस्त 3 जे केस अज नवे आए। ये तो बाकी भीरों अपनी टोटल जी नवी इनफॉर्मेशन हैगी अपने केसिस की, अपने सारे इनफॉर्मेशन इटली की। इस तो बाद गल करते हैं जी अगली अपडेट की, जी की अपडेट अपनी आ रही हैगी नापोली तो। कुछ टाइम पहले जी एक 4 साल का बच्चा सगा नापोली दे विया फोरिया दे कि चेंद्रो पैंदा नापोली दे बालकोनी तो डिगन के कारण मौत हो गई सी, तो उसका जो केस है जी हले तक बीड़ा सुलझा नहीं है, पता नहीं लग रहा हले तक पुलिस को भी जो मौत वो किदा हुई है, वह बंद बच्चे ने आप छाल मारी है ज बच्चे थले सिटिया गया किसी के वलों। तो उन्होंने घर एक बंदा जो काम भी करता सच्चे संभालता सर जो सारा कुछ सगा, तो उत्ते बीड़ी शक है की जा रही है, तो वह जोड़ा बंदा नाम मारियानो सगा जी, उन्हें जो इनकुआरी की गई है तो इनकैरोगेशन उन्हें ये गल तो मान ली है भी मैं जरा बच्चे लैके बालकोनी के खड़ा जरूर सगा, तो मेरे हाथ के बच्चा छोटा, पर उन्हें इस गल तो इनकार कर दता भी मैं जो बच्चे उत्तों थले सटिया है आप। पर जो बंदा सगा जी उन्होंने अरैसट जेल के इस वक्त वो बंदा, तो वह बंदा जो 38 साल की उम्र है, तो वो उस शहर के उस इलाके काफ़ी ज़्यादा पॉपूलर है बंदा, काफ़ी लोग उन्होंने अपने घर दिन चाबियां तक भी फड़ा देंगे अपने अपार्टमेंट दियाँ, क्योंकि बंदा काफ़ी लोग उत्तर विश्वास भी करते कि लोगों के घर वगैरह वो संभालता है। तो कई पुलिस की इंटैरोगेशन करने तो बाद चीज़ जी जी साबित हो गई है भी जोड़ा यह मुंडे जोड़े एक्सीडेंट इन्हें होया जोड़ा जी कोई एक्सीडेंट नहीं है, उन्होंने मारन की कोशिश की गई सी मुंडे तो जान बुझ के उन्होंने जो उत्तों थले सटिया गया किसी के वलों। हुण वो बंदे ते ही सारा कसूर निकलना जां नहीं निकलने दे बारे हले इनफॉर्मेशन नहीं मिली, पर वो बंदे नूं अरैसट जिहड़ा पुलिस दे वल्लों कीता होया आ। इस तो बाद गल करदे आं जी अगली अपडेट की, जिहड़ी कि अपनी आ रही हैगी आ जिहड़ी वैक्सीन आ फाइजर की, ते तीजी डोज आ इहनूं लैके कल जिहड़ा अज यूएस उत्ते इक नवीं रिपोर्ट सामने आई है FDA की, फूड एंड ड्रग एडमिनिस्ट्रेशन जिहड़ी उत्थे दी है, उहनां वल्लों एक तीजी डोज जिहड़ी नवीं जिहड़ी डोज सामने आई आ। जिस न्यूज़ के उन्हें दस्या है भी जी तीजी डोज है जी फाइजर की, इन्हें बारे उन्होंने गल की, उन्होंने कहा भी जी तीजी डोज है जी वो जो इनकी उम्र 65 साल तो ज़्यादा आ जां फिर जिन्हें दी उम्र जिहड़े फ्राजीले बंदे यानी कि जिन्हें कोई प्रॉब्लम है उन्होंने आपां लगा सकते हैं, पर आपां सानू 6 महीनों का वेट करना पैना सैकेंड डोज तो। जेकर हुण किसी की सैकेंड डोज लगी हुई है तो उन्होंने 6 महीने हो गए, उसकी उम्र 65 साल के उत्ते है, तो उसकी तीजी डोज जी लगानी स्टार्ट कर देनी चाहिए है। पर फिलहाल जो उत्थे कौमी तत्व आ जी उन्होंने हले तक ये तो सारे वास्ते नहीं कही हैगी तीजी डोज भी सारे दुनिया से लगाई जाए जिन्हें भी पॉपुलेशन उत्थे दी है, जिदा कि इजराइल के तीजी डोज जी सब दे लगाई जा रही है चाहे वह बच्चे है चाहे वह सियाने हैं, पर यूएसए के उन्होंने जी चीज़ कही उन्होंने कहा भी फिलहाल जिन्हों की उम्र 65 साल तो उत्ते है उन्होंने तीजी डोज लगानी स्टार्ट करती जाए। तो इस अलावा एक होर जी रिपोर्ट सामने हुई है CDC की सामने आई है, जिद उन्होंने दस्या है जी भी जेडे वैक्सीन जी लगते हैं ये जी एफिशियंस जी है वो तकरीबन 4 महीनों बाद जी घटनी लग जाती है, क्योंकि जो भी सैकेंड डोज लगती है तो सैकेंड डोज लगन तो 4 महीने जोड़े अगले ढे आए उदों तो जी एफिशियंस जी लगातार घटती जाती है, तो 4 महीनों बाद एफिशियंस जी काफ़ी घट जाती है, यानी कि जे तुम अपने सैकेंड डोज वैक्सीन की लगवाई हुई है यदा मतलब ये नहीं है, तो वो जी प्रोटैक्शन है जी वह मतलब ये बिल्कुल नहीं है भी तुम्हारी जी प्रोटैक्शन लगातार इतनी ही रहनी है, जी प्रोटैक्शन लगातार जी घटती रहती है जब तक सैकेंड डोज लगती है, तो जिहड़ा वैक्सीन जी जी वैसे पक्का जिहड़ा हल है नहीं गा इस बीमारी का, पक्का हल ये हले तक नहीं गा बीमारी का, आप कह सकते हैं इन्हां दी भी जी परसेंटेज है घटी जा रही है लगातार वैक्सीन की। जेकर आप एक जी एग्जाम्पल दत्ती उसकी गल करिए जिहड़े तुहाडे जो तुहाडे वैक्सीन लगती है जी उस तो 2 हफ्तों बाद सैकेंड डोज के 2 हफ्तों बाद जी परसेंटेज होंगी इस वैक्सीन की 91% होंगी है प्रोटैक्शन,
ਉਸ ਤੋਂ 3 ਮਹੀਨਿਆਂ ਬਾਅਦ ਜਿਹੜੀ ਇਹਦੀ ਐਫੀਸ਼ੀਐਂਸੀ ਆ ਜੀ ਉਹ ਘੱਟ ਕੇ 70% 'ਤੇ ਆ ਜਾਂਦੀ ਆ, ਅਤੇ ਤੁਹਾਨੂੰ ਅੱਗੇ ਤੁਹਾਨੂੰ ਪਤਾ ਹੀ ਆ ਵੀ ਹੋਰ ਘਟੀ ਜਾਣੀ ਆ। ਪਰ ਜੇਕਰ ਗੱਲ ਕਰੀਏ ਆਪਾਂ ਮੋਡਰਨਾ ਦੇ ਵੈਕਸੀਨ ਦੀ, ਤਾਂ ਮੋਡਰਨਾ ਦੇ ਵੈਕਸੀਨ ਦੇ ਵਿੱਚ ਜਿਹੜਾ ਜੀ ਕੋਈ ਜ਼ਿਆਦਾ ਬਦਲਾਵ ਨਹੀਂ ਆਇਆ। ਮੋਡਰਨਾ ਦਾ ਜਿਹੜਾ ਵੈਕਸੀਨ ਹੈ ਉਹ ਥੋੜ੍ਹੇ ਟਾਈਮ ਬਾਅਦ ਵੀ ਜਿਹੜੀ ਉਹਦੀ ਜਿਹੜੀ ਪਰਸੈਂਟੇਜ ਐਫੀਸ਼ੀਐਂਸੀ ਆ ਉਹ ਉਨੀ ਟਿਕੀ ਆ। ਇਸ ਤੋਂ ਇਲਾਵਾ USA ਦੇ ਵਿੱਚ ਉਹਨਾਂ ਨੇ ਜਿਹੜੀ ਤੀਜੀ ਡੋਜ਼ ਆ ਜੌਨਸਨ ਐਂਡ ਜੌਨਸਨ ਦੀ ਵੀ ਉਹਨਾਂ ਨੇ ਆਥੋਰਾਈਜ਼ੇਸ਼ਨ ਇਹਨੂੰ ਦੇ ਦਿੱਤੀ ਆ, ਜਿਹਦੀ ਕਿ ਟੋਟਲ ਐਫੀਸ਼ੀਐਂਸੀ ਜਿਹੜੀ 71% ਦੱਸੀ ਜਾ ਰਹੀ ਆ। ਇਸ ਤੋਂ ਇਲਾਵਾ ਇੱਕ ਜਿਹੜੀ ਸਟੱਡੀ ਕੀਤੀ ਗਈ ਹੈ ਜੀ 3,690 ਲੋਕਾਂ ਦੇ ਉੱਤੇ, ਜਿਹਦੇ ਵਿੱਚ ਉਹਨਾਂ ਲੋਕਾਂ ਦੇ ਵੈਕਸੀਨ ਲਗਵਾਏ ਗਏ, ਅਤੇ ਉਸ ਤੋਂ ਬਾਅਦ ਵੀ ਉਹਨਾਂ ਲੋਕਾਂ ਜਿਹੜਾ ਜਿਹੜੇ USA ਦੇ ਜਿਹੜੇ ਵੱਖਰੇ ਵੱਖਰੇ ਹੋਸਪਿਟਲ ਹੈ, 21 ਹੋਸਪਿਟਲ ਹੈ ਉੱਥੇ ਦੇ, ਉਹਨਾਂ ਦੇ ਵਿੱਚ ਜਿਹੜਾ ਉਹਨੂੰ ਐਡਮਿਟ ਕਰਨਾ ਪਿਆ। 11 ਮਾਰਚ ਤੋਂ ਲੈ ਕੇ 15 ਅਗਸਤ ਤੱਕ ਜਿਹੜਾ ਇਹ ਟੋਟਲ ਜਿਹੜਾ ਡਾਟਾ ਇਸ ਦੇ ਵਿੱਚ ਜਿਹੜੀ ਸਟੱਡੀ ਇਹ ਕੀਤੀ ਗਈ। ਇਸ ਤੋਂ ਇਲਾਵਾ ਬਾਕੀ 100 ਜਿਹੜੇ ਵਲੰਟੀਅਰ ਵੀ ਵਿੱਚ ਸੀਗੇ ਜਿਨ੍ਹਾਂ ਨੂੰ ਵੱਖਰੇ ਵੱਖ ਹੋਸਪਿਟਲਾਂ ਵਿੱਚ ਜਿਹੜੇ ਲਿਜਾਣਾ ਪਿਆ, ਐਡਮਿਟ ਕਰਨਾ ਪਿਆ, ਉਹ ਬਿਲਕੁਲ ਸਹੀ ਸੀ ਬੰਦੇ, ਉਹਨਾਂ ਦੇ ਵੈਕਸੀਨ ਲੱਗਾ, ਅਤੇ ਵੈਕਸੀਨ 2 ਤੋਂ ਲੈ ਕੇ 6 ਹਫ਼ਤਿਆਂ ਤੋਂ ਬਾਅਦ ਉਹਨਾਂ ਦੀ ਜਿਹੜੀ ਵੈਕਸੀਨ ਦੀ ਜਿਹੜੀ ਪਰਸੈਂਟੇਜ ਸੀ ਘੱਟ ਗਈ, ਅਤੇ ਫਿਰ ਤੋਂ ਹੋਸਪਿਟਲ ਨੂੰ ਐਡਮਿਟ ਕਰਨਾ ਪਿਆ। ਸੋ ਇਹ ਜਿਹੜੇ ਨਵੀਂ ਜਿਹੜੀ ਇਨਫੋਰਮੇਸ਼ਨ ਜਿਹੜੀ ਅੱਜ USA ਤੋਂ ਆਈ ਹੈ ਸਾਹਮਣੇ, ਅਤੇ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਵੀ ਪਰਸੈਂਟੇਜ ਕਿਸ ਹਿਸਾਬ ਦੇ ਨਾਲ ਵੈਕਸੀਨਾਂ ਦੀ ਘੱਟ ਰਹੀ ਆ। ਇਸ ਤੋਂ ਇਲਾਵਾ ਗੱਲ ਕਰੀਏ ਜੀ ਅਗਲੀ ਅਪਡੇਟ ਦੀ, ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਵੀ ਅੱਜ ਅਸੀਂ ਇੱਕ ਚੈਨਲ ਦੇ ਉੱਤੇ ਸਵੇਰੇ ਇੱਕ ਵੀਡੀਓ ਅਪਲੋਡ ਕੀਤੀ ਹੈ, ਜਿਹਦੇ ਵਿੱਚ ਜਿਹੜਾ ਨਵਾਂ ਦੇਖ ਲਈਏ ਤਾਂ ਆਉਣਾ ਜੀ 15 ਅਕਤੂਬਰ ਤੋਂ ਨਵਾਂ ਜਿਹੜਾ ਕਾਨੂੰਨ ਆ ਜਿਹੜੀ 31 ਦਸੰਬਰ ਤੱਕ ਲੱਗਾ ਰਹਿਣਾ ਆ, ਉਹਦੇ ਬਾਰੇ ਸਾਰੀ ਇਨਫੋਰਮੇਸ਼ਨ ਜਿਹੜੀ ਹੈ ਸ਼ੇਅਰ ਕੀਤੀ ਹੈ। ਤੁਸੀਂ ਜੇ ਜਾ ਕੇ ਨਹੀਂ ਦੇਖੀ ਵੀਡੀਓ ਤਾਂ ਇੱਕ ਵਾਰ ਚੈੱਕ ਜ਼ਰੂਰ ਕਰ ਲਿਓ, ਜਦੋਂ ਤੁਹਾਡਾ ਟਾਈਮ ਲੱਗੂਗਾ, ਅਤੇ ਚੈੱਕ ਉਹਦੇ ਵਿੱਚ ਵੀਡੀਓ ਦੇ ਵਿੱਚ ਸਾਰਾ ਕੁਝ ਚੰਗੀ ਤਰ੍ਹਾਂ ਸਮਝਾਇਆ ਹੋਇਆ ਆ ਵੀ ਕੀ ਤੁਹਾਨੂੰ ਕਰਨਾ ਆ ਅਤੇ ਕੀ ਤੁਹਾਨੂੰ ਲੋੜ ਆ ਆਉਣ ਵਾਲੇ ਸਮੇਂ ਦੇ ਵਿੱਚ ਪੈਣੀ ਆ, ਅਤੇ ਕਿੰਨੇ ਜੁਰਮਾਨੇ ਜਿਹੜੇ ਆ ਕੀਤੇ ਜਾਣੇ ਆ। ਸੋ ਜਿਹਨੇ ਆਪਣੀ ਉਹ ਵੀਡੀਓ ਨਹੀਂ ਦੇਖੀ ਤਾਂ ਇੱਕ ਵਾਰ ਜਾ ਕੇ ਜਿਹੜੀ ਜ਼ਰੂਰ ਦੇਖ ਲਈ, ਉਹ ਸਪੈਸ਼ਲ ਵੀਡੀਓ ਇਸੇ ਕਰਕੇ ਬਣਾਈ ਗਈ ਸੀ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅਗਲੀ ਨੈਕਸਟ ਅਪਡੇਟ ਜਿਹੜੀ ਆਪਣੀ ਆ ਰਹੀ ਹੈਗੀ ਜੋ ਹੈਗੀ ਆ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੇ ਵਿੱਚ ਲੋਕ ਜਿਹੜੇ ਜੀ ਪ੍ਰੋਟੈਸਟ ਜਿਹੜੇ ਆ ਕਰਨੇ ਸਟਾਰਟ ਕਰ ਦਿੱਤੇ ਆ ਐਂਟੀ ਲੋਕਡਾਊਨ ਤੋਂ। ਆਸਟ੍ਰੇਲੀਆ ਦੇ ਵਿੱਚ ਲਗਾਤਾਰ ਲੋਕਡਾਊਨ ਜਿਹੜੇ ਲੱਗੇ ਹੋਏ ਆ ਕਾਫੀ ਚਿਰ ਤੋਂ, ਅਤੇ ਲੋਕ ਜਿਹੜੇ ਕਾਫੀ ਪਰੇਸ਼ਾਨ ਹੋ ਗਏ ਆ, ਅਤੇ ਅੱਜ ਜਿਹੜੇ ਕਾਫੀ ਲੋਕ ਕਾਫੀ ਹਜ਼ਾਰਾਂ ਦੇ ਵਿੱਚ ਜਿਹੜੇ ਸੜਕਾਂ ਦੇ ਉੱਤੇ ਲੋਕ ਉਤਰੇ ਆ ਲੋਕਡਾਊਨ ਦੇ ਕਾਰਨ। ਉਹ ਕਹਿ ਰਹੇ ਆ ਵੀ ਲੋਕਡਾਊਨ ਜਿਹੜੇ ਆ ਜੀ ਖਤਮ ਕੀਤੇ ਜਾਣ, ਅਤੇ ਆਪਸ ਦੇ ਵਿੱਚ ਪੁਲਿਸ ਦੇ ਨਾਲ ਉਹਨਾਂ ਜਿਹੜੀ ਆ ਆਪਸ ਦੇ ਹੱਥੋਂ ਪਾਈ 20 ਲੋਕਾਂ ਦੀ ਹੋਈ ਆ, ਅਤੇ ਤਕਰੀਬਨ 2000 ਤੋਂ ਬਾਅਦ ਜਿਹੜਾ ਪੁਲਿਸ ਵਾਲਾ ਸੀਗਾ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਆ, ਅਤੇ ਤਕਰੀਬਨ 200 ਤੋਂ ਵੱਧ ਜਿਹੜੇ ਰੋਕ ਆ ਉਹਨਾਂ ਨੂੰ ਫੜਿਆ ਵੀ ਗਿਆ ਆ, ਅਤੇ ਉਹਨਾਂ ਦੇ ਵਗੈਰਾ ਜੁਰਮਾਨੇ ਵਗੈਰਾ ਜੋ ਕਰਨੇ ਪੁਲਿਸ ਨੇ ਹੁਣ ਆਪਣਾ ਕੰਮ ਕਰ ਰਹੀ ਆ। ਇਸ ਤੋਂ ਬਾਅਦ ਗੱਲ ਕਰੀਏ ਜੀ ਇੱਕ ਹੋਰ ਇਨਫੋਰਮੇਸ਼ਨ ਦੀ, ਇੱਕ ਨਵਾਂ ਜਿਹੜਾ ਟੈਸਟ ਆ ਜੀ ਆਇਆ ਆ, ਸਿੰਪਲੈਕਸਾ COVID-19 ਐਂਡ ਫਲੂ AB ਇਹ ਨਾਮ ਹੈ ਇਹਦਾ। ਬੇਸਿਕਲੀ ਹੁਣ ਜਿਹੜਾ ਸਿਆਲਾਂ ਦਾ ਮੌਸਮ ਜਿਹੜੇ 'ਚ ਅੱਗੇ ਆ ਰਿਹਾ ਆ, ਅਤੇ ਹੁਣ ਜਿਹੜਾ ਆ ਇਨਫਲੂਐਂਸਾ ਜਿਹੜਾ ਆ ਉਹ ਵੀ ਕਾਫੀ ਫੈਲਣ ਲੱਗ ਜਾਣਾ ਆ, ਉਹਦੇ ਕਰਕੇ ਇਨਫਲੂਐਂਸਾ ਕਿਸੇ ਨੂੰ ਹੋਵੇ ਜਾਂ ਕਿਸੇ ਨੂੰ ਕੋਵਿਡ ਹੋਵੇ, ਇਹਨਾਂ ਦੇ ਜਿਹੜੇ ਸਿਮਟਮ ਆ ਇੱਕੋ ਜਿਹੇ ਆ, ਪਤਾ ਨਹੀਂ ਲੱਗਦਾ ਵੀ ਇਹਨੂੰ ਕੋਵਿਡ ਹੈ ਜਾਂ ਇਹਨੂੰ ਇਨਫਲੂਐਂਸਾ ਆ। ਇਸ ਦੇ ਕਰਕੇ ਜਿਹੜਾ ਨਵਾਂ ਜਿਹੜਾ ਟੈਸਟ ਆ ਜੀ ਸਿੰਪਲੈਕਸਾ ਜਿਹੜਾ ਆ, ਉਹ ਟੈਸਟ ਦੇ ਵਿੱਚ ਤੁਸੀਂ ਜੇਕਰ ਕਰਾਉਂਦੇ ਹੋ ਆਪਣਾ, ਉਹਦੇ ਵਿੱਚ ਇਹੀ ਕੈਪੈਸਿਟੀ ਆ ਵੀ ਉਹ ਦੱਸ ਦਿੰਦਾ ਆ ਵੀ ਇਹਦੇ ਵਿੱਚ ਜਿਹੜਾ ਕੋਵਿਡ ਆ ਜਾਂ ਫਿਰ ਇਨਫਲੂਐਂਸਾ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਇੱਕ ਅਗਲੀ ਅਪਡੇਟ ਦੀ, ਜਿਹੜੀ ਕਿ ਆਪਣੀ ਅਪਡੇਟ ਆ ਰਹੀ ਹੈ ਰੋਮਾ ਤੋਂ। ਰੋਮਾ ਦੇ ਇੱਕ ਲੋਕਾਲੇ ਵਿੱਚ ਜਿਹੜੇ ਤਕਰੀਬਨ 1000 ਤੋਂ ਬਾਅਦ ਜਿਹੜਾ ਬੰਦਾ ਅੰਦਰ ਆਪਣਾ ਡਾਂਸ ਪਾਰਟੀ ਕਰ ਰਿਹਾ ਸੀ, ਅਤੇ ਉਸੇ ਵਕਤ ਉੱਥੇ ਜਿਹੜੀ ਆ ਜੀ ਪੁਲਿਸ ਪਹੁੰਚ ਗਈ, ਛਾਪਾ ਪੈ ਗਿਆ, ਅਤੇ ਅੰਦਰ ਪਤਾ ਲੱਗਿਆ ਵੀ ਅੰਦਰ 1000 ਤੋਂ ਬਾਅਦ ਜਿਹੜਾ ਬੰਦਾ ਸੀਗਾ ਜਿਹੜਾ ਅੰਦਰ ਡਾਂਸ ਕਰ ਰਿਹਾ ਸੀਗਾ, ਕੋਈ ਵੀ ਪ੍ਰੋਟੈਕਸ਼ਨ ਨਹੀਂ ਸੀ, ਕੋਈ ਡਿਸਟੈਂਸ ਦਾ ਫੋਲੋ ਅੰਦਰ ਨਹੀਂ ਸੀਗਾ, ਅਤੇ ਇਸ ਤੋਂ ਬਾਅਦ ਫਿਰ ਜਿਹੜਾ ਡਿਸਕੋ ਤੇਕ ਆਇਆ ਜੀ ਉਹਨੂੰ ਬੰਦ ਕਰਤਾ ਗਿਆ 5 ਦਿਨਾਂ ਵਾਸਤੇ, ਅਤੇ ਬਾਕੀ ਜਿਹੜੇ ਜੁਰਮਾਨੇ ਡਿਸਕੋ ਤੇਕ ਵਾਲਿਆਂ ਨੂੰ ਜਿਹੜੇ ਕੀਤੇ ਗਏ ਆ ਉਹ ਵੱਖਰੇ ਆ। ਇਸ ਤੋਂ ਬਾਅਦ ਗੱਲ ਕਰੀਏ ਆਉਸਤਾ ਦੀ, ਆਉਸਤਾ ਦੇ ਵਿੱਚ ਇੱਕ 93 ਸਾਲ ਦੀ ਔਰਤ ਜਿਹੜੀ ਹੈ ਜੀ ਉਹਨਾਂ ਨੂੰ ਹੋਸਪਿਟਲ ਐਡਮਿਟ ਕਰਨਾ ਪਿਆ ਆ। ਐਡਮਿਟ ਇਸ ਕਰਕੇ ਕਰਨਾ ਪਿਆ ਕਿਉਂਕਿ ਕੋਵਿਡ ਉਹਨੂੰ ਜਿਹੜਾ ਜੀ ਪੋਜ਼ੀਟਿਵ ਪਾਏ ਗਏ ਆ ਉਹ, ਅਤੇ ਆਪਣੇ ਉਹਨਾਂ ਦੇ ਵੈਕਸੀਨ ਜਿਹੜੇ ਨਹੀਂ ਲੱਗਾ ਹਾਲੇ ਤੱਕ, ਇਸ ਕਰਕੇ ਉਹਨੂੰ ਜਿਹੜਾ ਐਡਮਿਟ ਕਰਨਾ ਪੈ ਗਿਆ। ਇਸ ਤੋਂ ਬਾਅਦ ਇੱਕ ਗੁੱਡ ਨਿਊਜ਼ ਵੀ ਹੋਈ ਜਿਹੜੀ ਮਿਨਿਸਟਰ ਦੇ ਸਲੂਹ 'ਤੇ ਰੋਬਰਟੋ ਸਪਿਰਾਂਸਾ ਜੀ ਉਹ ਦਿੱਤੀ ਗਈ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਇੱਕ ਜੋੜਨਾ ਮਿਹਨਤ ਤੋਂ ਕੀਤੀ ਹੈ ਨਵੀਂ, ਜਿਹਦੇ ਵਿੱਚ ਸਾਡਾ ਜਿਹੜੇ ਇੰਡੀਕੇਟਰਸ ਜਿੰਨੇ ਵੀ ਆ ਉਹ ਜਿਹੜੇ ਇਸ ਚੀਜ਼ ਨੂੰ ਕਨਫਰਮ ਕਰਦੇ ਆ, ਜਿਹੜੇ ਰਾਜੋ ਨੇ ਕਲਾਬਰੀਆ ਜਿਹੜਾ ਆ ਜੀ ਕਲਾਬਰੀਆ ਸਟੇਟ ਆ ਉਹ ਬਿਆਂਕੋ ਜ਼ੋਨ ਦੇ ਵਿੱਚ ਹੀ ਰਹੇਗੀ, ਅਤੇ ਸਿਚੀਲੀਆ ਜਿਹੜੀ ਹੈ ਉਹਨੂੰ ਹਾਲੇ ਜਿਹੜਾ ਇੱਕੋ ਸਟੇਟ ਹੈ ਜਿਹੜੀ ਯੈਲੋ ਜ਼ੋਨ ਦੇ ਵਿੱਚ ਜਾਣੀ ਆ, ਅਤੇ ਜਿਹੜੀ ਉੱਥੇ ਰਹੇਗੀ ਹਾਲੇ। ਇਸ ਤੋਂ ਬਾਅਦ ਗੱਲ ਕਰੀਏ ਸਿਚੀਲੀਆ ਦੀ, ਸਿਚੀਲੀਆ ਦੇ ਵਿੱਚ ਜਿਹੜੇ ਅਜੇ ਇੱਕ ਫੋਕਲ ਆਈਓ ਮਿਲਿਆ, ਅਤੇ ਇਹ ਜਿਹੜਾ ਘਰ ਸੀਗਾ ਜੀ ਇੱਕ ਉਹਦੇ ਵਿੱਚੋਂ ਹੀ ਜਿਹੜਾ ਫੋਕਲ ਆਈਓ ਮਿਲਿਆ ਆ ਕਾਜ਼ੇ ਦੇ ਵਿੱਚੋਂ, ਜਿਹੜਾ ਜਿਹੜੇ ਛੋਟੇ ਬੱਚੇ ਹੁੰਦੇ ਆ ਜੀ ਮਿਨੋਰੀ ਉਹਨਾਂ ਦਾ ਜਿਹੜਾ ਜਿੱਥੇ ਘਰ ਹੁੰਦਾ ਜਿੱਥੇ ਉਹਨੂੰ ਰੱਖਿਆ ਜਾਂਦਾ ਆ ਉਹਨਾਂ ਦੇ ਵਿੱਚ ਇਹ ਬੰਦੇ ਪੋਜ਼ੀਟਿਵ ਹੋਏ ਆ, ਅਤੇ 25 ਜਿਹੜੇ ਕੇਸ ਆ ਨਵੇਂ ਸਾਹਮਣੇ ਆਏ ਆ, ਅਤੇ ਇਹਦੇ ਵਿੱਚ ਇੱਕ ਜਿਹੜੀ ਆ ਜੀ 3 ਮਹੀਨਿਆਂ ਦੀ ਕੁੜੀ ਵੀ ਆ ਛੋਟੀ, ਅਤੇ ਉਹਨੂੰ ਹੋਸਪਿਟਲ ਵਿੱਚ ਐਡਮਿਟ ਕਰਨਾ ਪਿਆ ਆ। ਇਸ ਤੋਂ ਇਲਾਵਾ ਗੱਲ ਕਰੀ ਜੇ ਸਕੂਲਾਂ ਦੇ ਬਾਰੇ, ਸਕੂਲਾਂ ਬਾਰੇ ਨਵੀਂ ਇਨਫੋਰਮੇਸ਼ਨ ਸਾਹਮਣੇ ਆ ਰਹੀ ਆ, ਸਕੂਲ ਹਾਲੇ
ਅਤੇ ਜਿਹੜੀਆਂ ਕਲਾਸ ਆ ਜਿਹੜੀਆਂ ਲਗਾਤਾਰ ਕਲਾਸਿਸ ਜਿਹੜੀਆਂ ਜੀ ਕੁਆਰੰਟਾਈਨ ਕੀਤੀਆਂ ਜਾ ਰਹੀਆਂ, ਬੱਚੇ ਦੁਬਾਰਾ ਫਿਰ ਤੋਂ ਆਪਣੇ ਘਰ ਦੇ ਮੂਹਰੇ ਬਹਿ ਕੇ ਕੰਪਿਊਟਰ ਦੇ ਮੂਹਰੇ ਬਹਿ ਕੇ ਆਪਣੀ ਕਲਾਸਿਸ ਲਗਾਉਣ ਲੱਗ ਪਏ ਆ ਪਹਿਲੇ ਵੀਕ ਦੇ ਵਿੱਚ ਹੀ। ਅਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਸਕੂਲਾਂ ਦਾ ਕੀ ਫਿਊਚਰ ਹੁੰਦਾ ਇਹਦੇ ਬਾਰੇ ਹਾਲੇ ਕਹਿਣਾ ਕਾਫੀ ਮੁਸ਼ਕਲ ਆ, ਕਿਉਂਕਿ ਸਰਕਾਰ ਕਾਫੀ ਇਸ ਵਕਤ ਜਿਹੜੀ ਇਸ ਵਾਰ ਕਾਫੀ ਸਰਕਾਰ ਨੂੰ ਆਪਣੇ 'ਤੇ ਵਿਸ਼ਵਾਸ ਸੀਗਾ ਵੀ ਅਸੀਂ ਜਿਹੜੇ ਆ ਜੀ ਇਸ ਚੀਜ਼ ਨੂੰ ਕੁਆਰੰਟਾਈਨ ਬੱਚੇ ਜਿਹੜੇ ਨਹੀਂ ਕਰਨ ਹੋਣੇ ਦਾਦਕ ਡਿਸਟੈਂਸ ਨਹੀਂ ਕਰਾਉਣੀ ਬੱਚਿਆਂ ਨੂੰ, ਪਰ ਜੋ ਖਬਰਾਂ ਸਾਹਮਣੇ ਆ ਰਹੀਆਂ ਉਹਦੇ ਵਿੱਚ ਇਹੀ ਲੱਗ ਰਿਹਾ ਵੀ ਪਹਿਲੇ ਵੀਕ ਦੇ ਵਿੱਚ ਹੀ ਕਾਫੀ ਹਜ਼ਾਰਾਂ ਦੇ ਵਿੱਚ ਬੱਚਾ ਇਸ ਵਕਤ ਘਰਾਂ ਦੇ ਵਿੱਚ ਬੈਠ ਗਿਆ ਆ। ਇਸ ਤੋਂ ਬਾਅਦ ਗੱਲ ਕਰਦੇ ਹਾਂ ਯੂਕੇ ਦੇ ਬਾਰੇ। ਯੂਕੇ ਦੇ ਬਾਰੇ ਨਵੀਂ ਇਨਫੋਰਮੇਸ਼ਨ ਇੱਕ ਆਈ ਹੈ। ਯੂਕੇ ਦੇ ਵਿੱਚ ਸਰਕਾਰ ਜਿਹੜੀ ਉੱਥੇ ਦੀ ਗੌਰਮੈਂਟ ਆ ਜੀ ਉਹ ਕਾਫੀ ਚਿਰ ਤੋਂ ਡੀਜ਼ਲ ਕਾਰਾਂ ਨੂੰ ਜਿਹੜੀ ਆ ਬੰਦ ਕਰਨ ਜਾ ਰਹੀ ਹੈ, ਡੀਜ਼ਲ ਕਾਰਾਂ ਦੇ ਉੱਤੇ ਜਿਹੜੀ ਆ ਰੋਕ ਲਗਾ ਰਹੀ ਹੈ ਵੀ ਉਹ ਕਹਿ ਰਹੀ ਡੀਜ਼ਲ ਕਾਰਾਂ ਬੰਦ ਕੀਤੀਆਂ ਜਾਣ, ਡੀਜ਼ਲ ਦੀ ਜਗ੍ਹਾ ਫਿਲਹਾਲ ਪੈਟਰੋਲ ਐਂਡ ਗੈਸ 'ਤੇ ਜਾਂ ਫਿਰ ਜਿਹੜੀਆਂ ਇਲੈਕਟ੍ਰਿਕ ਕਾਰਸ ਆ, ਇਲੈਕਟ੍ਰਿਕ ਵਹੀਕਲ ਨੂੰ ਵੈਸੇ ਜਿਹੜੀ ਮੇਨ ਅੱਗੇ ਕਰ ਰਹੇ ਆ ਹੁਣ, ਪਰ ਜਿਹੜੇ ਇਲੈਕਟ੍ਰਿਕ ਵਹੀਕਲ ਵੀਰੋ ਆ ਤਾਂ ਰਹੇ ਆ ਸੋਸਾਇਟੀ ਦੇ ਵਿੱਚ, ਪਰ ਇਹਦਾ ਵੀ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੈਗਾ ਇਨਵਾਇਰਮੈਂਟ ਨੂੰ। ਜਿਹੜੀ ਪਿੱਛੋਂ ਬਿਜਲੀ ਬਣਦੀ ਪਈ ਹੈ ਉਹ ਬਿਜਲੀ ਹੈ, ਉਹ ਜਿਹੜਾ ਜਿਸ ਹਿਸਾਬ ਨਾਲ ਜਿਹੜੀ ਪ੍ਰੋਡਕਸ਼ਨ ਉਹਦੀ ਹੋ ਰਹੀ ਆ ਉਨਾ ਹੀ ਪਿੱਛੋਂ ਜਿਹੜਾ ਇਨਵਾਇਰਮੈਂਟ ਖਰਾਬ ਹੋ ਰਿਹਾ। ਜੇਕਰ ਜਿਹੜੀ ਬਿਜਲੀ ਹੈ ਜਾਂ ਤਾਂ ਪਾਣੀ ਤੋਂ ਬਣੇ ਹਾਈਡਰੋ ਪਾਵਰ ਪਲਾਂਟ ਜਿਹੜੇ ਲੱਗੇ ਹੋਏ ਜਾਂ ਤਾਂ ਉਹਨਾਂ ਤੋਂ ਬਣੇ ਬਿਜਲੀ, ਫਿਰ ਤਾਂ ਜਿਹੜੀ ਉਹ ਗ੍ਰੀਨ ਪਾਵਰ ਦੇ ਵਿੱਚ ਐਂਟਰ ਕਰ ਜਾਂਦੀ ਹੈ ਬਿਜਲੀ। ਪਰ ਜਿਹੜੀ ਬਿਜਲੀ ਹੋਰ ਤਰੀਕੇ ਦੇ ਨਾਲ ਬਣਦੀ ਹੈ ਜਿਹੜੀ ਪਾਣੀ ਤੋਂ ਨਹੀਂ ਬਣਦੀ ਜਾਂ ਜਿਹੜੀਆਂ ਜਾਂ ਵਿੰਡ ਪਾਵਰ ਜਿਹੜੀਆਂ ਜਾਂ ਸੋਲਰ એનર્ਜੀ ਹੈ ਇਹਨਾਂ ਤੋਂ ਜੇਕਰ ਬਿਜਲੀ ਬਣਦੀ ਪਈ ਹੈ ਫਿਰ ਤਾਂ ਜਿਹੜੀ ਬਿਜਲੀ ਹੈ ਜੀ ਠੀਕ ਹੈ, ਪਰ ਫਿਲਹਾਲ ਹਲੇ ਜਿਹੜੀਆਂ ਕੋਲੇ ਤੋਂ ਜਾਂ ਹੋਰ ਜਿਹੜੀਆਂ ਸਸਟੈਂਸ ਹੈ ਇਹਨਾਂ ਤੋਂ ਬਣਦੀ ਪਈ ਆ ਜ਼ਿਆਦਾਤਰ, ਜਿਹੜੇ ਕਿ ਪੋਲਿਊਸ਼ਨ ਜਿਹੜਾ ਹੈ ਉਹਨਾਂ ਦਾ ਉਨਾ ਹੀ ਆ। ਅਤੇ ਆਪਾਂ ਗੱਲ ਕਰ ਰਹੇ ਸੀ ਯੂਕੇ ਦੀ, ਯੂਕੇ ਦੇ ਵਿੱਚ ਜਿਹੜਾ ਟਰਾਂਸਪੋਰਟ ਦਾ ਡਿਪਾਰਟਮੈਂਟ ਆ ਜੀ ਯੂਕੇ ਦਾ, ਉਹਨਾਂ ਵਿੱਚ ਤਕਰੀਬਨ 1234 ਜਿਹੜੀਆਂ ਕਾਰਸ ਆ ਇਸ ਵਕਤ, ਅਤੇ ਉਹਨਾਂ ਦੇ ਵਿੱਚੋਂ 1234 ਜਿਹੜੀਆਂ ਕਾਰ ਆ ਉਹਨਾਂ ਦੇ ਵਿੱਚੋਂ 672 ਜਿਹੜੀਆਂ ਕਾਰਾਂ ਆ ਜੀ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਕਿ ਡੀਜ਼ਲ 'ਤੇ ਹੀ ਹਲੇ ਵੀ ਚੱਲਦੀਆਂ ਪਈਆਂ ਆ। ਉਹਨਾਂ ਤੋਂ ਉਸ ਤੋਂ ਇਲਾਵਾ ਬਾਕੀ 63 ਜਿਹੜੀਆਂ ਕਾਰਸ ਪੈਟਰੋਲ 'ਤੇ ਚੱਲਦੀਆਂ, ਅਤੇ ਉਸ ਤੋਂ ਬਾਕੀ ਜਿਹੜੀਆਂ ਬਚੀਆਂ ਹਾਫ ਉਹ ਇਲੈਕਟ੍ਰਿਕ ਕਾਰਸ ਜਾਂ ਫਿਰ ਹਾਈਬ੍ਰਿਡ ਆ। ਅਤੇ ਬਾਕੀ ਜਿਹੜੇ ਲੋਕ ਕਹਿ ਰਹੇ ਵੀ ਅਸੀਂ ਪੈਟਰੋਲ ਗੱਡੀਆਂ ਦੇ ਵੱਲ ਹੋ ਜਾਣਾ, ਹੁਣ ਪੈਟਰੋਲ ਵੀ ਜਿਹੜੇ ਜੀ ਲੰਬੇ ਸਮੇਂ ਨਹੀਂ ਚੱਲਣਾ, ਯੂਕੇ ਦੇ ਵਿੱਚ 2030 ਤੋਂ ਪੈਟਰੋਲ ਅਤੇ ਡੀਜ਼ਲ ਕਾਰਸ ਦੋਨੋਂ ਜਿਹੜੀਆਂ ਬੈਨ ਲੱਗ ਜਾਣਾ ਇਹਨਾਂ 'ਤੇ। ਇਸ ਤੋਂ ਇਲਾਵਾ ਆਪਾਂ ਯੂਕੇ ਦੀ ਗੱਲ ਕਰ ਰਹੇ ਹਾਂ ਤਾਂ ਯੂਕੇ ਦੇ ਹੋਰ ਇਨਫੋਰਮੇਸ਼ਨ ਦੇ ਦਈਏ। ਯੂਕੇ ਦੇ ਵਿੱਚ ਨਵੀਂ ਇਨਫੋਰਮੇਸ਼ਨ ਦੇ ਹਿਸਾਬ ਨਾਲ 22 ਸਤੰਬਰ ਤੋਂ ਜਿਹੜੀ ਹੈ ਜੀ ਯੂਕੇ ਦੀ ਲਿਸਟ ਜਿਹੜੀ ਹੈ ਚੇਂਜ ਕੀਤੀ ਗਈ ਹੈ। ਜਿਹੜੀ ਇਹਨਾਂ ਦੀ ਰੈੱਡ ਲਿਸਟ ਹੈ ਯੂਕੇ ਦੀ ਫਿਲਹਾਲ ਹਲੇ ਵੀ ਬਣੀ ਹੋਈ ਆ, ਪਰ ਉਹਨੂੰ ਥੋੜ੍ਹਾ ਸ਼ੋਰਟ ਕਰ ਦਿੱਤਾ ਗਿਆ। 8 ਜਿਹੜੀਆਂ ਕੰਟਰੀਆਂ ਸੀਗੀਆਂ ਜਿਹੜੀਆਂ ਪਹਿਲਾਂ ਰੈੱਡ ਲਿਸਟ ਦੇ ਵਿੱਚ ਸੀਗੀਆਂ ਉਹਨਾਂ ਨੂੰ ਹੁਣ ਉਹ ਰੈੱਡ ਲਿਸਟ ਤੋਂ ਬਾਹਰ ਕਰ ਦਿੱਤਾ ਗਿਆ, ਜਿਹਦੇ ਵਿੱਚ ਪਾਕਿਸਤਾਨ ਵੀ ਆਉਂਦਾ, ਟਰਕੀ ਵੀ ਆਉਂਦਾ ਅਤੇ ਮਾਲਦੀਵਸ ਵੀ ਆਉਂਦਾ। 22 ਸਤੰਬਰ ਤੋਂ ਜਿਹੜੀਆਂ ਜੀ ਰੈੱਡ ਲਿਸਟ ਤੋਂ ਕੰਟਰੀਆਂ ਬਾਹਰ ਕਰਤੀਆਂ ਜਾਣੀਆਂ। ਅਤੇ ਜੇਕਰ ਰੈੱਡ ਲਿਸਟ ਵਾਲੀ ਕੰਟਰੀ ਜਿਹੜੀ ਆ ਆਉਣਾ ਚਾਹੁੰਦਾ ਆ ਕੋਈ ਬੰਦਾ, ਉਹਨੂੰ ਜਿਹੜੇ ਤਕਰੀਬਨ 11 ਰਾਤਾਂ ਜਿਹੜੀਆਂ ਜੀ ਕੁਆਰੰਟਾਈਨ ਹੋਣਾ ਪੈਣਾ ਆ, ਅਤੇ ਜਿਹਦੇ ਵਿੱਚ ਜਿਹਦਾ ਵੀ ਤਕਰੀਬਨ 2285 ਪਾਉਂਡ ਦਾ ਜਿਹੜਾ ਖਰਚਾ ਆਉਂਦਾ ਇੱਕ ਟਰੈਵਲਰ ਨੂੰ। ਅਤੇ ਬਾਕੀ ਜੇਕਰ ਤੁਸੀਂ ਲਿਸਟ ਚੈੱਕ ਕਰਨੀ ਆ ਸਾਰੀ, ਤੁਹਾਨੂੰ ਜਿਹੜੀ ਯੂਕੇ ਦੀ ਜਿਹੜੀ ਉੱਥੇ ਦੀ ਸਾਈਟ ਆਫੀਸ਼ੀਅਲ ਉਹਨਾਂ ਦੀ, ਉੱਥੇ ਤੁਹਾਨੂੰ ਜਾ ਕੇ ਸਾਰਾ ਜਿਹੜਾ ਪਤਾ ਲੱਗ ਜਾਣਾ ਕਿਹੜੀ ਕਿਹੜੀ ਲਿਸਟ ਇਹਨਾਂ ਨੇ ਚੇਂਜ ਕੀਤੀ ਆ, ਪਰ ਇਹ 22 ਸਤੰਬਰ ਤੋਂ ਜਿਹੜੀਆਂ ਜੀ ਲਿਸਟ ਜਿਹੜੀਆਂ ਚੇਂਜ ਹੋਣੀਆਂ। ਅਤੇ ਬਾਕੀ ਇਹ ਸੀਗੀਆਂ ਜੀ ਆਪਣੀਆਂ ਕੁਝ ਨਵੀਆਂ ਅਪਡੇਟਸ, ਅਤੇ ਆਪਣੇ ਕਾਫੀ ਸਾਨੂੰ ਰਿਕੁਐਸਟ ਆ ਯੂਕੇ ਦੀਆਂ ਅਪਡੇਟਸ ਜ਼ਰੂਰ ਐਡ ਕਰੋ ਵਿੱਚ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਯੂਕੇ ਦੀ ਅਪਡੇਟਸ ਵੀ ਐਡ ਕਰਨ ਦੀ, ਅਤੇ ਜਿਹਦੇ ਨਾਲ ਇਹ ਹੁੰਦਾ ਵੀ ਜਿਹੜੇ ਆਪਣੇ ਵੀਰ ਬਾਕੀ ਵੀ ਦੇਖਦੇ ਆ ਉਹਨਾਂ ਨੂੰ ਵੀ ਜਿਹੜੇ ਵਿੱਚ ਖਬਰਾਂ ਮਿਲ ਜਾਇਆ ਕਰਨ। ਅਸੀਂ ਉਮੀਦ ਕਰਦੇ ਤੁਹਾਨੂੰ ਸਾਨੂੰ ਜਿਹੜੀ ਸਪੋਰਟ ਆ ਤੁਸੀਂ ਯੂਕੇ 'ਚ ਸਾਡਾ ਚੈਨਲ ਦੇਖ ਰਹੇ ਹਾਂ, ਸਾਨੂੰ ਉੱਥੋਂ ਤੁਸੀਂ ਸਪੋਰਟ ਜ਼ਰੂਰ ਕਰੋਗੇ, ਅਤੇ ਆਪਣੇ ਹੋਰ ਫਰੈਂਡਸ ਦੇ ਨਾਲ ਸਾਡਾ ਚੈਨਲ ਦੇ ਵਿੱਚ ਸ਼ੇਅਰ ਜਿਹੜੀ ਤੁਸੀਂ ਜ਼ਰੂਰ ਕਰੋਗੇ ਇੱਕ ਅੱਧੀ ਵੀਡੀਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਆਪਣੇ ਜਿਹੜੇ ਚੈਨਲ ਆ ਜੀ ਖਬਰਾਂ ਦੇਈਦੀਆਂ। ਸੋ ਇਹ ਸੀਗੀਆਂ ਜੀ ਆਪਣੀਆਂ ਜਿੰਨੀਆਂ ਕੁਝ ਨਵੀਆਂ ਅਪਡੇਟਸ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਆਪਾਂ ਕੱਲ੍ਹ ਦੀਆਂ ਅਪਡੇਟ ਨਾਲ। ਆਪਣੇ ਤਾਂ ਆਪਣੇ ਪਰਿਵਾਰ ਦਾ ਖਿਆਲ ਰੱਖਿਓ, ਤਦ ਤੱਕ ਸਭ ਦਾ ਬਹੁਤ ਬਹੁਤ ਧੰਨਵਾਦ ਜੀ।